ਤੇ ਆ ਭੁਚਾਲ ਏਰੀਆ ਇੱਥੇ ਆ ਜਿਹੜਾ ਮਾਰਕਸ਼ ਅਰਥਕੁਏਕ ਕਹਿੰਦੇ ਨੇ ਇੱਥੇ ਆਇਆ, ਇੱਥੇ ਭੁਚਾਲ ਇਹਨਾਂ ਵਿੱਚ ਆਇਆ। ਸੋ ਸਾਡੀ ਜਿਹੜੀ ਟੀਮ ਗਈ ਉਹ ਆ ਉਹਨੀ ਥੱਲੇ ਪਹਾੜ ਦੇ ਕਾਰ ਖੜੀ ਕਰਕੇ ਉੱਪਰ ਨੂੰ ਪੈਦਲ ਹੀ ਗਏ। ਜਿਹੜਾ ਸਮਾਨ ਜਾ ਰਿਹਾ ਹੈ ਉਹ ਵੀ ਖੋਤਿਆਂ 'ਤੇ ਰੱਖ ਕੇ ਸਮਾਨ ਲੈ ਕੇ ਉੱਪਰ ਜਾ ਰਹੇ ਆ। ਖਾਣਾ ਪੀਣਾ ਜਿਹੜੀ ਸਾਡੀ ਉੱਥੇ ਸਾਨੂੰ ਇੱਕ ਲੋਕਲ ਉੱਥੇ ਹੈਗੀ ਜਥੇਬੰਦੀ ਜਿਹੜੀ ਕਹਿੰਦੇ ਆ ਭਈ ਚੈਰਿਟੀ ਸਨਾਦ ਐਗਦੇਰ, ਉਹਨੇ ਸਾਡੀ ਕਾਫੀ ਮਦਦ ਕੀਤੀ ਆ। ਉਹ ਇਸ ਵੇਲੇ ਸਮਾਨ ਢੋ ਰਹੇ ਉੱਧਰ, ਥੱਲੇ ਟਰੱਕ ਆ ਰਹੇ ਆ, ਟਰੱਕਾਂ ਦੇ ਖੋਤਿਆਂ ਦੇ ਉੱਪਰ ਰੱਖ ਕੇ। ਫਿਰ ਪਹਾੜੀ ਇਲਾਕਾ ਕਿਉਂਕਿ ਨਿੱਕੇ ਨਿੱਕੇ ਪਿੰਡ ਆ, ਪਿੰਡਾਂ 'ਚ ਸਾਰੇ ਘਰ ਮੈਜੋਰਟੀ ਘਰ ਡਿੱਗ ਪਏ ਕਿਉਂਕਿ ਕੱਚੇ ਜਿਹੇ ਘਰ ਸੀਗੇ। ਅਤੇ ਇਕੱਲੇ ਪਿੰਡਾਂ ਜਿਹੜੇ ਪਿੰਡ ਸਾਡੀਆਂ ਟੀਮਾਂ ਕੱਲ੍ਹ ਪਹੁੰਚੀਆਂ, ਇੱਕ ਪਿੰਡ ਵਿੱਚ 60 ਬੰਦੇ ਇੱਕ ਪਿੰਡ ਵਿੱਚ ਹੀ ਪੂਰੇ ਹੋ ਗਏ ਨਿੱਕੇ ਨਿੱਕੇ ਪਿੰਡਾਂ ਵਿੱਚ, ਅਤੇ ਫੱਟੜ ਬਹੁਤ ਹੋ ਗਏ।